305-361-0773. Manisha Discount Warehouse. D.P. Jain is a well-known name in the fields of accounting. You can contact him today at his cell number 416-305-0080. ਥੈਂਕ ਯੂ ਵੈਰੀ ਮਚ ਮੌਸਮ ਸਾਹਿਬ। ਤੁਸੀਂ ਦੇਖ ਰਹੇ ਸੀਗੇ ਸਿਟੀ ਹਾਲ ਤੋਂ ਜਿਹੜਾ ਇਵੈਂਟ ਚੱਲ ਰਿਹਾ ਜੀ ਆਪਣਾ। ਹਾਂਜੀ, ਮੈਂ ਉਹਦੀ ਚੈੱਕ ਕਰ ਰਿਹਾ। ਹਾਂਜੀ, ਉਹ ਮਨਾਇਆ ਜਾ ਰਿਹਾ। ਇਹਨਾਂ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਵਾਰ ਕੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਅੱਜ ਫਰੀਲੀ ਗੱਲਬਾਤ ਕਰ ਰਹੇ ਹਾਂ ਕਈ ਚੀਜ਼ਾਂ ਉੱਤੇ। ਬਿਲਕੁਲ ਅਮੇਜ਼ਿੰਗ ਥਿੰਗ ਹੈ ਜੀ। ਸੋ ਐਵਰ ਗ੍ਰੇਟਫੁਲ ਟੂ ਆਲ ਦਿਸ ਪੀਪਲ ਹੂ ਲੇਡ देयर ਲਾਈਵਸ ਫॉर ਅਸ। ਤੇ ਹਾਂਜੀ, ਆਪਾਂ ਗੱਲਾਂ ਕਰਦੇ ਸੀਗੇ, ਸਡਨਲੀ ਮੈਨੂੰ ਰੋਕਣੀ ਪੈ ਗਈ ਗੱਲ, ਕਿਉਂਕਿ ਆਈ ਸਾਹ ਦਾ ਟਾਈਮ ਵਾਜ਼ 10:58। ਮੈਂ ਕਿਹਾ ਵੀ ਸ਼ੁਡ ਹੈਵ ਅ ਬ੍ਰੇਕ, ਕਿਉਂਕਿ ਗੱਲ ਕਰਦੇ ਕਰਦੇ ਤੋੜਨੀ ਮੁਸ਼ਕਿਲ ਹੋ ਜਾਂਦੀ ਹੈ। ਮੌਜ਼ਮ ਸਾਹਿਬ, ਸੋ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਕਲੌਜ਼ਸ ਲਿਖੀਆਂ ਜਾਂਦੀਆਂ ਐਜ਼ ਲੌਂਗ ਐਜ਼ it is voluntarily tenant or the landlords can have tenant write a clause in such a manner that the onus of proof doesn't fall on them, it falls on the tenant. ਕਿ ਵੀ ਤੂੰ ਦੱਸ ਤੈਨੂੰ ਕਦੋਂ ਤੇਰੇ ਗਲੇ 'ਚ ਅੰਗੂਠਾ ਦਿੱਤਾ ਗਿਆ ਸੀਗਾ। ਠੀਕ ਹੈ ਨਾ ਜੀ। ਸੋ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਜੱਜਿਸ ਵਗੈਰਾ ਨੂੰ ਜਾਂ ਬਾਕੀ ਲੋਕਾਂ ਨੂੰ ਪਤਾ ਕਿ ਡਾਇਨਾਮਿਕਸ ਕੀ ਚੱਲਦੇ ਆ ਮਾਰਕੀਟ ਦੇ ਵਿੱਚ ਤੇ ਕਿੱਦਾਂ ਇਹ ਕੀਤਾ ਜਾਂਦਾ। ਸਮ ਡੇ ਮੇ ਬੀ CBS ਮਾਰਕੀਟ ਪਲੇਸ ਮਾਈਟ ਡੂ ਅ ਸਟਿੰਗ ਆਪਰੇਸ਼ਨ ਲਾਈਕ ਦੈਟ, ਕਿਉਂਕਿ ਉਹ ਵਿਹਲੇ ਇਹਨਾਂ ਕੰਮਾਂ ਵਾਸਤੇ। ਜਿਹੜੀਆਂ ਲੈਂਡਲੋਰਡ ਤੇ ਟੈਨੈਂਟ ਦੀਆਂ ਰਿਸਪੌਂਸਿਬਿਲਿਟੀਜ਼ ਐਕਟ ਦੇ ਵਿੱਚ ਕੀਤੀਆਂ ਗਈਆਂ, ਕੀ ਤੁਹਾਡੇ ਕੋਲ ਕੁਛ ਇਨਫੋਰਮੇਸ਼ਨ ਹੈਗੀ ਹੈ ਕਿ ਲੈਂਡ ਟੈਨੈਂਟ ਬੋਰਡ ਜਿਹੜਾ ਇਹ ਐਗਜ਼ਿਸਟੈਂਸ ਆਇਆ ਤਾਂ ਕਿਉਂ ਆਇਆ, ਇਹਦੀ ਜ਼ਰੂਰਤ ਕਦੋਂ ਪਈ, ਕੀ ਮਤਲਬ ਇਹਨਾਂ ਨੂੰ ਕਿਸੇ ਨੇ ਵੱਢਿਆ ਸੀ ਭਾਈ ਹੁਣ ਆਹ ਲੈਜਿਸਲੇਸ਼ਨ ਪਾਸ ਕਰ ਦਿਓ। ਰੈਂਟ ਤੇ ਇਸ ਤੋਂ ਪਹਿਲਾਂ ਵੀ ਹੁੰਦੇ ਰਹੇ ਆ ਮਗਾ, ਹੁਣ ਇਹੋ ਜਿਹੇ ਕੀ ਚੱਕਰ ਹੋ ਗਏ ਕਿ ਇਹਨਾਂ ਨੂੰ ਇਮੀਡੀਏਟਲੀ ਇਹ ਬਣਾਉਣਾ ਪਿਆ ਕਾਨੂੰਨ। ਮੈਨੂੰ ਮੈਂ ਆਮ ਨਾਟ ਪ੍ਰੀਪੇਅਰਡ ਟੂ ਗਿਵ ਅ ਐਜੂਕੇਟਡ ਆਨਸਰ ਕਿ ਜੀ ਇਹਦੀ ਐਗਜ਼ਿਸਟ ਕਦੋਂ ਇਹ ਬਣਿਆ। ਲੇਕਿਨ ਦਿਸ ਗੋਜ਼ ਬੈਕ ਬਿਫੋਰ ਦ ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਦੇਰ ਵਾਜ਼ ਅ ਰੈਂਟਲ ਕੰਟਰੋਲ ਐਕਟ ਬਿਫੋਰ ਦੈਟ। ਅੱਛਾ, ਉਸ ਤੋਂ ਰੈਂਟਲ ਕੰਟਰੋਲ ਐਕਟ। ਹਾਂ, ਉਹਦਾ ਨਾਮ ਕੁਛ ਹੋਰ ਸੀ, ਆਈ ਮੇ ਬੀ ਰੋਂਗ, ਲੇਕਿਨ ਉਹਦੇ ਕੀ ਸੀ ਕਿ ਉਹਦੇ 'ਚ ਕਾਫੀ ਦੇਰ ਤੋਂ ਚੱਲਿਆ ਆ ਰਿਹਾ ਸੀ। 2006 ਦੇ ਵਿੱਚ ਲੈਜਿਸਲੇਚਰ ਨੇ ਉਹਨੂੰ ਸਟ੍ਰੀਮਲਾਈਨ ਕੀਤਾ ਤੇ ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਕੇਮ ਟੂ ਬੀ ਐਜ਼ ਵੀ ਸੀ ਇਟ ਟੂਡੇ। ਤੇ ਇਹਦਾ ਨਾਮ ਹੁਣ 2018 ਤੋਂ ਬਾਅਦ ਵੀ ਚੇਂਜ ਹੋ ਗਿਆ ਤੇ ਉਹਦੇ 'ਚ ਨਵੀਆਂ ਕਲੌਜ਼ਸ ਆ ਗਈਆਂ, ਨਵੀਆਂ ਐਪਲੀਕੇਸ਼ਨ ਆ ਗਈਆਂ। ਸੋ ਐਟ ਸਮ ਪੁਆਇੰਟ ਇਨ ਟਾਈਮ ਇਟ ਬਿਕੇਮ ਨੈਸੈਸਰੀ ਕਿ ਜਦ ਤੁਸੀਂ ਐਕਟ ਬਣਾਉਂਦੇ ਹੋ ਤੇ ਲਾਅ ਹੈ, ਉਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਸਟੈਚੂਜ਼ ਜੀ। ਤੇ ਜਿਹੜੇ ਸਟੈਚੂਜ਼ ਨੇ ਉਹਨੂੰ ਇਨਫੋਰਸ ਕਰਨ ਵਾਸਤੇ ਉਹਦਾ ਲੋਡ ਜਿਹੜਾ ਉਹ ਕੋਰਟਸ ਦੇ ਉੱਤੇ ਪਾਣਾ ਹੈ ਜਾਂ ਉਹਦੇ ਐਕਸਕਲੂਸਿਵ ਬੋਡੀ ਬਣਾ ਦਈਏ ਜਿਹੜੇ ਸਿਰਫ ਇਸ ਮੈਟਰ ਨੂੰ ਡੀਲ ਕਰੇ, ਸਪੈਸ਼ਲਾਈਜ਼ਡ।
Then ਜੀ landlord and tenant board came to be. But next time when I appear in your program, if you give me the opportunity, I will have that information historically, because ਜਸਟ ਕਿਊਰੀਅਸ ਕਿ ਇਹ ਮਤਲਬ ਕਿਉਂਕਿ ਜਦੋਂ ਕੋਈ ਲੈਜਿਸਲੇਸ਼ਨ ਕ੍ਰੀਏਟ ਹੁੰਦਾ ਉਹਦੇ ਪਿੱਛੇ ਕੋਈ ਨਾ ਕੋਈ ਗਰਾਊਂਡ ਜ਼ਰੂਰ ਹੁੰਦਾ। ਨਹੀਂ, ਲੈਜਿਸਲੇਸ਼ਨ ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕੀਤੀ ਨਾ ਕਿ ਉਹ ਤੇ ਹੈ, ਲੇਕਿਨ ਲੈਂਡਲੋਰਡ ਐਂਡ ਟੈਨੈਂਟ ਬੋਰਡ ਦੀ ਐਗਜ਼ਿਸਟੈਂਸ ਕਦੋਂ ਦੀ ਹੈ ਉਹ ਮੈਂ ਇਸ ਵਾਰ ਚੈੱਕ ਕਰਕੇ ਨਹੀਂ ਤੁਹਾਨੂੰ ਤੁਸੀਂ ਹਲੇ ਦੱਸ ਨਾ ਸਕਦਾ ਹਾਂ। ਸਟ੍ਰੈਸ ਆਊਟ ਕਰੋ, ਰਹਿਣ ਦੇ ਹਲੇ ਆਪਾਂ ਫੇਰ ਗੱਲ ਕਰਾਂਗੇ। ਤੇ ਇਹ ਠੀਕ ਹੈ ਜਿਹੜਾ ਜੀ। ਲੈਂਡਲੋਰਡ ਐਂਡ ਟੈਨੈਂਟ ਐਕਟ ਹੈਗਾ ਇਹਦਾ ਬੇਸਿਕ ਪਰਪਸ ਕੀ ਹੈਗਾ ਟੈਨੈਂਟਸ ਵਾਸਤੇ ਲੈਂਡਲੋਰਡ ਵਾਸਤੇ? ਮੈਂ ਇਹ ਚਾਹੁੰਦਾ ਕਿ ਜਿਹੜੇ ਬੰਦੇ ਨਵੇਂ ਕੈਨੇਡਾ ਆ ਰਹੇ ਆ ਉਹਨਾਂ ਨੂੰ ਨਜ਼ਰ 'ਚ ਰੱਖ ਕੇ ਤੁਹਾਡਾ ਜਵਾਬ ਦਿੱਤਾ ਜਾਏ। ਸਭ ਤੋਂ ਮੇਨ ਪੈਰਾਮਾਊਂਟ ਰੀਜ਼ਨ ਵਾਈ ਇਟ ਕੇਮ ਟੂ ਬੀ ਵਾਸ ਦ ਸਿਕਿਉਰਿਟੀ ਆਫ ਟੈਨਰ ਔਰ ਜਾਂ ਜੀ ਟੈਨਿਓਰ, ਡਿਫਰੈਂਟ ਤੁਸੀਂ ਪ੍ਰੋਨਾਉਂਸ ਕਰਦੇ ਹੋ। ਸਿਕਿਉਰਿਟੀ, ਕਿਉਂਕਿ ਟੈਨੈਂਟ ਜਿਹੜਾ ਹੈ ਉਹਨੂੰ ਤੁਸੀਂ ਰੈਂਟ ਦੇ ਵਿੱਚ ਦਿੱਤਾ, ਉਹਦੀ ਫੈਮਿਲੀ ਆ, ਉਹਦਾ ਪਰਿਵਾਰ ਹੈ, ਉਹਨੂੰ ਤੁਸੀਂ ਉਂਗਲੀ ਫੜ ਕੇ ਕਹਿ ਦਿਓ ਕਿ ਭਾਈ ਕੱਲ ਨੂੰ ਤੂੰ ਨਿਕਲ ਜਾ, ਉਹਨੂੰ ਸੜਕ ਤੇ ਬਿਠਾ ਦਿਓ, ਤਾਂ ਉਹ ਕਿੱਧਰ ਜਾਏਗਾ? ਬਿਲਕੁਲ ਤੇ ਉਹਨੂੰ ਇਸ ਚੀਜ਼ ਨੂੰ ਇਨਸ਼ੋਰ ਕਰਨ ਵਾਸਤੇ ਕਿ ਜਿਹੜਾ ਬੰਦਾ ਰੈਂਟ ਪੇ ਕਰ ਰਿਹਾ ਹੈ ਐਂਡ ਟੈਨੈਂਟ ਇਜ਼ ਗੁੱਡ ਸਟੈਂਡਿੰਗ, ਉਹਦੇ ਰਾਈਟਸ ਜਿਹੜੇ ਨੇ ਉਹ ਪ੍ਰੋਟੈਕਟ ਹੋਣ। ਕੋਈ ਕੱਲ ਤੁਹਾਨੂੰ ਉਂਗਲੀ ਫੜ ਕੇ ਕੱਲ ਕੱਢ ਕੇ ਤੁਹਾਨੂੰ ਸਾਈਡ ਬੈਕ ਤੇ ਨਾ ਬਿਠਾ ਦੇ ਕਿ ਭਾਈ ਤੂੰ ਚੱਲ। ਤੇ the main purpose was to ensure the security of tenor for the tenants. ਵੈਰੀ ਰਾਈਟ। That was the main reason when it initiated. But then later on, when the legislature looked at the whole thing, they then decided KG and we have to basically balance the rights of landlord as opposed to the rights of the tenant, so they have to be balanced together. ਕ੍ਰੀਏਟ ਕੀਤਾ ਗਿਆ ਦੋਨਾਂ ਪਾਰਟੀਆਂ ਵਾਸਤੇ ਕਿ ਜਿਹਦੇ ਨਾਲ ਦੋਨਾਂ ਨੂੰ ਬੈਨੀਫਿਟ ਹੋ ਜੇ ਤੇ ਕਲੈਰਿਟੀ ਕ੍ਰੀਏਟ ਹੋ ਜੇ। ਓਨਟਾਰੀਓ ਸਟੈਂਡਰਡ ਲੀਜ਼ ਵੀ ਐਗਜ਼ਿਸਟੈਂਸ ਆਈ 2-3 ਸਾਲ ਪਹਿਲਾਂ ਸ਼ਾਇਦ ਆਈ ਹੈ, ਤੇ ਉਹਦੀ ਵੀ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ। ਜਦ ਕੈਥਲੀਨ ਵਿਨ ਪ੍ਰੀਮੀਅਰ ਸੀ ਉਸ ਵੇਲੇ ਉਹਨਾਂ ਨੇ ਸਟੈਂਡਰਡਾਈਜ਼ ਲੀਜ਼ ਲੈ ਕੇ ਆਏ, ਵਿਚ ਇਜ਼ ਵੈਰੀ ਗੁੱਡ। ਕਿਉਂਕਿ ਪਹਿਲਾਂ ਕੀ ਜੀ ਹੁੰਦਾ ਸੀ ਕਿ ਤੁਸੀਂ ਕੋਈ ਲੀਜ਼ ਲਿਖੀ ਆਪਣੀ ਮਰਜ਼ੀ ਦੀ, ਮੈਂ ਲਿਖੀ, ਲੈਂਡਲੋਰਡ ਐਂਡ ਟੈਨੈਂਟ ਬੋਰਡ ਵੁੱਡ ਗੋ ਕ੍ਰੇਜ਼ੀ ਟੂ interpret the lease because each lease is different. So now ਜੀ there is a standardized form of the lease. ਤੇ ਉਹਦੇ ਚ it's very interesting, ਲੋਕਾਂ ਨੂੰ ਪਤਾ ਨਹੀਂ ਹੈ ਕਿ you have to give as a ਜੇ ਸਪੈਸ਼ਲੀ ਸਾਡੇ ਰੀਅਲਟਰ ਭਾਈ ਜਿਹੜੇ ਉਹਨਾਂ ਨੂੰ ਵੀ ਨਹੀਂ ਪਤਾ ਜੀ mostly, they the landlord have an obligation to convert the, ਜੇ ਫਰਜ਼ ਕਰੋ ਤੁਸੀਂ ਓਰੀਆ ਦੀ ਲੀਜ਼ ਹੈ ਜਾਂ ਟੋਰਾਂਟੋ ਦਾ ਫਾਰਮ ਹੈ, ਕੋਈ ਵੀ ਯੂਜ਼ ਕਰਦੇ ਜਿਹੜਾ ਅਸੀਂ ਰੈਗੂਲਰ ਐਗਰੀਮੈਂਟ ਟੂ ਲੀਜ਼ ਲਿਖਦੇ ਹਾਂ ਉਹਦੀ ਗੱਲ ਕਰਦੇ ਹਾਂ। ਜੀ ਹਾਂ, ਉਹਨੂੰ ਤੁਸੀਂ ਫਿਰ ਕਨਵਰਟ ਕਰਨਾ ਹੈ। ਉਹ ਦੈਟ ਇਜ਼ ਉਹਦੇ ਚ ਕਈ ਵਾਰੀ ਲਿਖਿਆ ਹੁੰਦਾ ਕਲੌਜ਼, ਦਿਸ ਇਜ਼ ਦ ਓਨਲੀ ਡਾਕੂਮੈਂਟ ਆਫ ਦ ਲੀਜ਼, ਦੇਰ ਵਿਲ ਬੀ ਨੋ ਅਦਰ ਲੀਜ਼। ਜੀ ਅਕਸਰ ਮੈਂ ਪੜਿਆ ਉਹਦੇ ਚ। ਲੇਕਿਨ ਜੀ ਯੂ ਹੈਵ ਦ obligation to convert that agreement to lease into the formal lease, which is an Ontario standard form of Ontario standard tenancy agreement. ਜੀ ਮੈਨੂੰ ਇਸ ਲਈ ਔਰ ਯਾਦ ਹੈ ਮੌਜ਼ਮ ਸਾਹਿਬ ਕਿ ਅੱਜ ਹੀ ਮੈਂ ਲੀਜ਼ ਪ੍ਰਿੰਟ ਕਰਕੇ ਹਟਿਆ ਕਿਸੇ ਵਾਸਤੇ। ਸਾਡੀ ਲੀਜ਼ ਐਗਰੀਮੈਂਟ ਚੱਲ ਰਿਹਾ, ਵੀ ਆਰ ਨੈਗੋਸ਼ੀਏਟਿੰਗ, ਤੇ ਅੱਜ ਅਸੀਂ ਸ਼ਾਮੀ ਮੁਲਾਕਾਤ ਕਰਨੀ ਹੈ ਲੈਂਡਲੋਰਡ ਦੇ ਨਾਲ, ਤੇ ਮੈਂ ਉਹ ਜੀ ਪ੍ਰਿੰਟ ਜੀ ਕੀਤੇ ਹੈ ਡਾਕੂਮੈਂਟ ਸਾਰੇ। ਓਨਟਾਰੀਓ ਸਟੈਂਡਰਡ ਲੀਜ਼ ਫਿਲ ਇਨ ਕਰਕੇ ਭਰ ਕੇ ਰੱਖੀ ਹੋਈ ਹੈ। ਤੇ ਉਹ 'ਚ ਇੱਕ ਟੈਬ ਆਉਂਦੀ ਹੈ ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਆਰ ਦੇਅਰ ਐਡੀਸ਼ਨਲ ਅਟੈਚਮੈਂਟ ਟੂ ਦਿਸ, ਯੈਸ ਨੋ, ਤੇ ਉੱਥੇ ਮੈਂ ਲਿਖਿਆ ਯੈਸ, ਕਿਉਂਕਿ ਇਹ ਯੈਸ ਜਿਹੜਾ ਐਗਰੀਮੈਂਟ ਟੂ ਲੀਜ਼ ਹੈ ਵਿਲ ਅਟੈਚ ਇਟ ਟੂ ਦਾ ਮੇਨ ਲੀਜ਼। ਤੇ ਉਹਦੇ ਕਲੌਜ਼ ਅਸੀਂ ਲੀਜ਼ ਐਗਰੀਮੈਂਟ ਵਿੱਚ ਲਿਖੀ ਹੈ ਕਿ ਬੋਥ ਦਾ ਪਾਰਟੀਜ਼ ਵਿਲ ਹੈਵ ਟੂ ਸਾਈਨ ਅ ਸਟੈਂਡਰਡ Ontario standard lease agreement, and this agreement to lease shall become a part of that as an attachment. ਰਾਈਟ। ਸੋ ਦੋਨੋਂ ਨੂੰ ਅਸੀਂ ਕ੍ਰਾਸ ਰਿਲੇਟ ਕਰ ਦਿੱਤਾ। ਪਤਾ ਨਹੀਂ ਠੀਕ ਕੀਤਾ ਗਲਤ ਕੀਤਾ, ਤੁਹਾਡੀ ਲੀਗੈਲਿਟੀ ਜ਼ਿਆਦਾ, ਨਹੀਂ ਪਰ ਨਹੀਂ ਜੇ ਨਹੀਂ, ਉਹ ਠੀਕ ਸਹੀ ਕਰਾਂਗੇ ਤੇ ਤੁਸੀਂ ਫਿਰ ਤੁਹਾਨੂੰ ਕੇਸ ਵੀ ਨਹੀਂ ਨਾ ਮਿਲਣਾ। ਨਹੀਂ ਉਹ ਤੁਸੀਂ ਨਹੀਂ ਨਹੀਂ ਐਸੀ ਗੱਲ ਨਹੀਂ ਹੈ। ਦੇਖੋ ਜੀ, ਦਿਸ ਇਜ਼ ਕਮਿਊਨਿਟੀ ਸਰਵਿਸ। ਆਈ ਵੁੱਡ ਰਾਦਰ have my community understand their rights and obligation under the RTA, ताकि ਜਿਹੜੇ prevent ਹੋ ਸਕੇ problem। ਜੋ ਮੈਂ ਤਾਂ ਉਹਨੂੰ ਮੈਂ I will touch upon that ਕਿ ਕਿਹੜੀਆਂ ਚੀਜ਼ਾਂ ਜਦ ਤੁਸੀਂ ਟੈਨੈਂਟ ਨਵੀਂ ਟੈਨੈਂਸੀ ਦੇ ਵਿੱਚ ਐਂਟਰ ਕਰ ਰਹੇ ਹੋ ਤਾਂ ਤੁਹਾਨੂੰ ਕੀ ਕੀ ਚੀਜ਼ਾਂ ਐਜ਼ ਅ ਪ੍ਰੀਵੈਂਸ਼ਨ ਮੈਜਰ ਤੁਹਾਨੂੰ ਕਰਨੀ ਚਾਹੀਦੀਆਂ, ਜਿਹੜੇ ਕਿ ਸਾਡੀ ਕਮਿਊਨਿਟੀ ਅਕਸਰ ਮੈਂ ਦੇਖਣਾ ਕਿ ਉਹ ਨਹੀਂ ਕਰਦੇ ਤੇ then they run into the problem। ਉਹਦੇ ਸਹੀ ਚ ਗੱਲ ਹੈ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂ ਕਿ ਮੈਂ Ontario Standard Tenancy Agreement ਦੀ ਗੱਲ ਕਰ ਰਿਹਾ ਸੀ। You have the obligation to provide a signed Ontario Standard Form of Tenancy Agreement
to the tenant within 20